ਤੁਸੀਂ ਦੇਖ ਰਹੇ ਹੋ ਸਾਂਝਾ ਪੰਜਾਬ ਟੀਵੀ ਤੇ ਦੇਖਦੇ ਰਹੋ ਸਾਂਝਾ ਪੰਜਾਬ ਟੀਵੀ ਅੰਮ੍ਰਿਤਸਰ ਤੋਂ ਤੇ ਛੋਟੀ ਵੱਡੀਆਂ ਖਬਰਾਂ ਦੇਣ ਵਾਸਤੇ ਸਾਂਝਾ ਪੰਜਾਬ ਦੇ ਵਿੱਚ ਜਦੋਂ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ ਸਾਡੇ ਪਿੰਡ ਦੀ ਨਗਰ ਸਾਧ ਸੰਗਤ ਵੱਲੋਂ ਸਾਡੀ ਪੰਚਾਇਤ ਸਰਵ ਸੰਮਤੀ ਨਾਲ ਜੁੜੀ ਗਈ ਸੀ ਤੇ ਦੋ ਪਿੰਡ ਵਾਲਿਆਂ ਨੂੰ ਸਾਡੇ ਤੋਂ ਆਸਾਂ ਮੀਤਾਂ ਸੀ ਅਸੀਂ ਉਹਨਾਂ ਦੇ ਖਰਾ ਉਤਰਨ ਦੀ ਕੋਸ਼ਿਸ਼ ਕੀਤੀ ਆ ਤਕਰੀਬਨ ਸਾਡੇ ਪਿੰਡ ਦਾ ਬਹੁਤ ਬੁਰਾ ਹਾਲ ਸੀ ਪਿੰਡ ਗਲੀਆਂ ਨਾਲੀਆਂ ਕੱਚੇ ਰਸਤੇ ਕੋਈ ਗਰਾਊਂਡ ਦਾ ਸੁਧਾਰ ਨਹੀਂ ਸੀ ਹੈਗਾ ਕੋਈ ਪਾਰਕ ਨਹੀਂ ਸੀ ਹੈਗੀ ਸਕੂਲਾਂ ਦੀ ਬੜੀ ਮੰਦੀ ਹਾਲ ਸੀ ਅਸੀਂ ਤਕਰੀਬਨ ਜਦੋਂ ਸਰਪੰਚ ਬਣੇ ਉਸ ਤੋਂ ਬਾਅਦ 'ਚ ਕੋਵਿਡ ਆ ਗਿਆ ਸਾਲ ਡੇਢ ਸਾਲ ਸਾਨੂੰ ਮਤਲਬ ਕਰੋਨਾ ਦੇ ਕਰਕੇ ਸਾਰੇ ਕੰਮ ਕਰਨ ਦਾ ਮੌਕਾ ਘੱਟ ਮਿਲਿਆ ਪਰ ਅਸੀਂ ਡੇਢ ਦੋ ਸਾਲ ਦੇ ਵਿੱਚ ਹੀ ਪਿੰਡ ਦੇ 90% ਅਸੀਂ ਕੰਮ ਮਤਲਬ ਪੂਰੇ ਕੀਤੇ ਆ ਅਤੇ ਪੰਚਾਇਤ ਵੱਲੋਂ ਕਈ ਵਿੱਚੋਂ ਕੰਮ ਰਹਿ ਗਏ ਹੋਏ ਆ ਕੋਈ ਛੋਟੇ ਥੋੜ੍ਹੇ ਕੰਮ ਰਹਿ ਗਏ ਆ ਲੇਕਿਨ ਉਹ ਸਾਨੂੰ ਕੰਮ ਅੱਜ ਤੋਂ ਡੇਢ ਸਾਲ ਅਸੀਂ ਪਹਿਲਾਂ ਵਿਹਲੇ ਬੈਠੇ ਹਾਂ ਸਾਨੂੰ ਡੇਢ ਸਾਲ ਦੇ ਵਿੱਚ ਕੋਈ ਕੰਮ ਕਰਨ ਨਹੀਂ ਦਿੱਤਾ ਗਿਆ ਸਰਪੰਚਾਂ ਨੂੰ 4 ਮਹੀਨੇ ਪਹਿਲਾਂ ਹੀ ਮਤਲਬ ਕਿ ਰੱਦ ਕਰਤਾ ਇਹਦਾ ਕੀ ਹਾਲ ਉਹ ਵੀ ਸਾਡੇ ਨਾਲ ਧੱਕਾ ਹੀ ਹੋਇਆ ਵਾ ਮਤਲਬ ਗ੍ਰਾਮ ਪੰਚਾਇਤ ਨੂੰ ਪੂਰਾ ਸਮਾਂ ਦੇਣਾ ਚਾਹੀਦਾ ਜਿਸ ਤਰ੍ਹਾਂ MLA ਸਾਹਿਬ ਪੂਰਾ ਸਮਾਂ ਲੈਂਦੇ 5 ਸਾਲ ਸਰਕਾਰ ਢਾਉਂਦੇ ਆ ਇਸ ਤਰ੍ਹਾਂ ਹੀ ਅਸੀਂ ਵੀ ਨੁਮਾਇੰਦੇ ਲੋਕਾਂ ਦੇ ਚੁਣਨੇ ਆ ਸਾਨੂੰ ਵੀ 5 ਸਾਲ ਪੂਰਾ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ ਅਸੀਂ ਉਸ ਤੋਂ ਬਾਅਦ 'ਚ ਇਲੈਕਸ਼ਨ ਕਰਾ ਲੈਂਦੇ ਅਤੇ ਜੇ ਇਹਨਾਂ ਨੇ ਹੁਣ ਸਾਡੀਆਂ ਪੰਚਾਇਤਾਂ ਭੰਗ ਕੀਤੀਆਂ ਤਾਂ ਇਲੈਕਸ਼ਨ ਕਰਾ ਲੈਣ ਨਾਲ ਲੱਗਦੇ ਮਗਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਇੱਕ ਸੈਂਪਲ ਤੁਸੀਂ ਜਿਹੜਾ ਰੇਟ ਪਾਈਏ ਇਹਦੇ ਬਾਰੇ ਤੁਹਾਨੂੰ ਫਾਇਦਾ ਹੋਏਗਾ ਜਿਹੜੀ ਰੇਟ ਪਾਈਏ ਤੁਸੀਂ ਫਾਇਦਾ ਹੋਏਗਾ ਚੰਡੀਗੜ੍ਹ ਕੋਰਟ ਤੇ ਕੋਰਟ ਦੇ ਫੈਸਲੇ ਤੇ ਅਸੀਂ ਮਤਲਬ ਸਾਨੂੰ ਪੂਰਨ ਸਮਾਂ ਆਸ ਹੈ ਵੀ ਸਾਨੂੰ ਸਾਡਾ ਸਟੇ ਮਿਲੂਗਾ ਜਾਂ ਸਾਡੀਆਂ ਪੰਚਾਇਤਾਂ ਬਹਾਲ ਹੋਣ ਮਗਰ ਜੇ ਕੁਝ ਵੀ ਨਾ ਹੈਗਾ ਅੱਗੋਂ ਕਾਰਵਾਈ ਕੀ ਕਰੋਗੇ ਜੀ ਅੱਗੋਂ ਕਾਰਵਾਈ ਕੀ ਕਰੋਗੇ ਅਸੀਂ ਅੱਗੋਂ ਕਾਰਵਾਈ ਕੀ ਕਰਨੀ ਫਿਰ ਉਹ ਲੋਕਾਂ ਦੇ ਫੈਸਲੇ ਨਾਲ ਹੀ ਅੱਗੇ ਨਾਲ ਪਿੰਡ 'ਚ ਮੋਰ ਵਾਰ ਤੁਰਦੇ ਸਾਡੇ ਨਾਲ ਅਸੀਂ ਪਿੰਡ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ ਜੇ ਸਾਨੂੰ ਪਿੰਡ ਵਾਲੇ ਦੁਬਾਰਾ ਕਹਿਣਗੇ ਕਿ ਤੁਸੀਂ ਮੈਦਾਨ ਦੇ ਵਿੱਚ ਆਓ ਤੁਸੀਂ ਇਲੈਕਸ਼ਨ ਲੜੋ ਜਾਂ ਤੁਸੀਂ ਸਰਪੰਚ ਬਣੋ ਤਾਂ ਅਸੀਂ ਜ਼ਰੂਰ ਉਹਨਾਂ ਦੀ ਮਤਲਬ ਕਦਰ ਕਰਦੇ ਹਾਂ ਜ਼ਰੂਰ ਉਹਨਾਂ ਦੀ ਗੱਲ ਮੰਨਾਂਗੇ ਦੂਜੀ ਗੱਲ ਇਹ ਆ ਸਰਪੰਚ ਉਹ ਬਣਨੇ ਚਾਹੀਦੇ ਆ ਜਿਹੜੇ 24 ਘੰਟੇ ਪਿੰਡ ਦੇ ਵਿੱਚ ਪਬਲਿਕ ਦੇ ਵਿੱਚ ਪਿੰਡ ਦੇ ਨਾਲ ਰਾਤ ਲੋੜ ਪੈਣ 'ਤੇ ਸਵੇਰੇ ਲੋੜ ਪੈਣ 'ਤੇ ਸਰਪੰਚ ਹਾਜ਼ਰ ਹੋਵੇ ਜਿਹੜੀ ਸਾਡੀ ਪੰਚਾਇਤ ਦੀ ਪਿਛਲੀ ਹਾਜ਼ਰੀ ਆ 100% ਸਾਡੀ ਪਿੰਡ 'ਚ ਹਾਜ਼ਰੀ ਆ ਅਸੀਂ ਕਦੀ ਵੀ ਅੱਜ ਤੱਕ ਜੇ ਸਾਨੂੰ ਕੋਈ ਫੋਨ 'ਤੇ ਗੱਲ ਕਰਦਾ ਤਾਂ ਅਸੀਂ ਫੋਨ 'ਤੇ ਉੱਥੇ ਹਾਜ਼ਰ ਹੋ ਜਾਂਦੇ ਹਾਂ ਅਸੀਂ ਇੱਕ ਸੇਵਾਦਾਰ ਬਣ ਕੇ ਮਤਲਬ ਪਿੰਡ ਦੀ ਸੇਵਾ ਮਗਰ ਜਿਵੇਂ ਦੇਖੋ ਆਏ ਹੋਏ ਸਰਦਾਰ ਜੀ ਆਏ ਵੀ ਆਏ ਆ ਸੀਗੇ ਇਹ ਜਿਹੜੇ ਗਿਆ ਤੁਹਾਡੇ ਨਾਲ ਸਾਥ ਦੇ ਕਮੇਟੀ ਮੈਂਬਰ ਇਹ ਕੀ ਹੈਗਾ ਇਹ ਮੇਰੇ ਮੈਂਬਰ ਪੰਚਾਇਤ ਅੱਛਾ ਅੱਛਾ ਸਾਡੇ ਭਰਾ ਵਾ ਬਹੁਤ ਵਧੀਆ ਇਹ ਵੀ ਸੁਯੋਗੀ ਸੱਜਣ ਆ ਅੱਛਾ ਸਮਾਜ ਸੇਵੀ ਵੀ ਆ ਇਹ ਵੀ ਵੀਰ ਹਰ ਵਕਤ ਸਾਡੇ ਪੰਚਾਇਤ ਦੇ ਨਾਲ ਸਾਥ ਦਿੰਦਾ ਹੋਰ ਵੀ ਸਾਰਾ ਨਗਰ ਹੀ ਆ ਤੁਸੀਂ ਆਏ ਜੋ ਮਤਲਬ ਅੱਜ ਸਾਨੂੰ ਦੱਸਿਆ ਨਹੀਂ ਜੇ ਪੂਰਾ ਨਗਰ ਆਵੇ ਤਾਂ ਪੂਰਾ ਨਗਰ ਇਕੱਠਾ ਕਰ ਸਕੀਦਾ ਭਾਈ ਆ ਕਿ ਜਿੱਦਾਂ ਹੁਣ ਮੇਨ ਬਰੌਲੀ ਜਿਹੜੀ ਚੱਲ ਰਹੀ ਆ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਮਤਲਬ ਪਾਰਕ ਵੀ ਬਣਾਈ ਆ ਸ਼ਮਸ਼ਾਨ ਘਾਟ ਪੱਕੇ ਕਰਵਾਏ ਆ ਅਤੇ ਪਿੰਡ ਦੇ ਨਿਕਾਸ ਵੀ ਬਣਾਏ ਆ ਪਾਣੀ ਦਾ ਨਿਕਾਸ ਕੀਤਾ ਛੱਪੜ ਸਫਾਈ ਕੀਤੀ ਆ ਬਹੁਤ ਵਧੀਆ ਕੰਮ ਕੀਤਾ ਸਾਡੇ ਪਿੰਡ ਦਾ ਉਹਨਾਂ ਅਗਲੀ ਵਾਰੀ ਖੜੇ ਹੁੰਦੇ ਤੁਸੀਂ ਉਹਨਾਂ ਨੂੰ ਵੋਟ ਪਾਓਗੇ ਹਾਂਜੀ ਭਾਅ ਜੀ ਅਸੀਂ ਪਾਵਾਂਗੇ ਅਸੀਂ ਇਹ ਬਣਵਾਵਾਂਗੇ ਸਰਪੰਚ ਆ ਪਿੱਪਲ ਦੇ ਕੋਲ ਕਿੰਨਾ ਗੰਦ ਪਿਆ ਤੁਸੀਂ ਖੁਦ ਵੇਖ ਰਹੇ ਹੋ ਇਹ ਭਾਅ ਜੀ ਮਾਲਕੀ ਥਾਂ ਵਾ ਅੱਛਾ ਹਾਂਜੀ ਇਹ ਮਾਲਕੀ ਥਾਂ ਉਹਨਾਂ ਪਾਇਆ ਵਾ ਅੱਛਾ ਹਾਂਜੀ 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 ਉਹ ਮਾਲਕੀ ਥਾਂ ਵਾ ਉਹਨਾਂ ਦਾ ਹਾਂਜੀ ਤੇ ਉਹਨਾਂ ਨੇ ਮਨਾ ਨਹੀਂ ਕੀਤਾ ਉਹਨਾਂ ਨੇ ਕਿਹਾ ਨਹੀਂ ਹੈਗਾ ਉਹਨਾਂ ਆਖਿਆ ਛੋਟਾ ਅਸੀਂ ਮਿੱਟੀ ਪਾ ਦਾਂਗੇ ਤੇ ਛੋਟੋ ਦੁਕਾਨ ਅੱਛਾ ਹਾਂਜੀ ਹਾਂਜੀ ਤੁਹਾਡੇ ਪਿੰਡ ਵਿੱਚ ਨਸ਼ਾ ਦਾ ਕਿੰਨਾ ਬੁਰਾ ਹਾਲ ਹੈ ਸਰਕਾਰ ਇਹਦੇ ਬਾਰੇ ਕੁਝ ਕਦਮ ਕਿਵੇਂ ਉਠਾ ਰਹੀ ਮੈਡਮ ਨਸ਼ਾ ਬਹੁਤ ਜ਼ਿਆਦਾ ਸਾਡੇ ਪਿੰਡ ਬਹੁਤ ਜ਼ਿਆਦਾ ਲੋਕਾਂ ਦੇ ਧੀ ਪੁੱਤ ਖਰਾਬ ਹੋਣਦੇ ਲੋਕ ਮਾਵਾਂ ਰੋਂਦੀਆਂ ਵਾ ਇਸ ਗੱਲ ਨੂੰ ਲੋਕ ਪਿੰਡ ਦੇ ਹੀ ਬਣਦੇ ਆ ਹਾਂਜੀ ਹਾਂਜੀ ਪਿੰਡ ਦੇ ਵੇਚਦੇ ਆ ਮਗਰ ਜਿਹੜੇ ਸਰਪੰਚਾਂ ਨੂੰ ਇਹਨਾਂ ਨੇ ਰੱਦ ਕਰਤਾ ਰਾਤੋ ਰਾਤ ਹੀ ਠੀਕ ਹੈ ਇਹਨਾਂ ਨੂੰ ਪੁੱਛਿਆ ਨਹੀਂ ਹੈਗਾ ਇਹਨਾਂ ਨੂੰ ਫਰਜ਼ ਬਣਦਾ ਹੀ ਰੱਦ ਕਰਨਾ ਨਹੀਂ ਜੀ ਚਾਹੀਦਾ ਇਹਨਾਂ ਨੂੰ ਪਹਿਲਾਂ ਅਨਾਊਂਸ ਕਰਨਾ ਚਾਹੀਦਾ ਕਿ ਇੰਨੀ ਤਰੀਕ ਨੂੰ ਇਲੈਕਸ਼ਨ ਹੋਣੀ ਚਾਹੀਦੀ ਹੈ ਤਾਂ ਇਹਨਾਂ ਨੂੰ ਕੋਡ ਕਨੈਕਟ ਲੱਗਣ ਵਾਲਾ ਆ ਜੀ ਹਾਂਜੀ ਹਾਂਜੀ ਅੱਜ ਦੇ ਲੋਕਾਂ ਨੂੰ ਕੀ ਮੈਸੇਜ ਆ ਦਿੰਦੇ ਹੋ ਅਸੀਂ ਇਹ ਚਾਹੁੰਦੇ ਹਾਂ ਕਿ ਸਰਪੰਚ ਜੀ ਇਹਨਾਂ ਨੂੰ ਦੇਣੀ ਚਾਹੀਦੀ ਹੈ ਕਿ ਮਹਿਲਾ ਇੱਥੇ ਖੇਤੀ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ ਇਹਨਾਂ ਖੇਤੀ ਕਰਦਾ ਕੰਮ ਇਹ ਮਗਰ ਤੁਹਾਨੂੰ ਪਤਾ 28 ਨੂੰ ਇਹਨਾਂ ਨੇ ਉਹ ਰੇਟ ਪਾਈ ਹੋਈ ਹੈ ਉਹ ਰੇਟ ਤੁਹਾਨੂੰ ਦੱਸਣਾ ਸਹੀ ਹੋਏਗੀ ਗਲਤ ਹੋਏਗੀ ਸਹੀ ਹੋਏਗੀ ਸਹੀ ਫੈਸਲਾ ਹੋਏਗਾ ਸਹੀ ਫੈਸਲਾ ਹੋਏਗਾ ਸਾਰਿਆਂ ਨੂੰ ਖੁਸ਼ੀ ਦਾ ਦਿਨ ਹੋਏਗਾ ਉਹ ਦਿਨ ਹਾਂਜੀ ਆਦੀ ਉਹਦੇ ਸ਼ਹੀਦੀ ਦਿਹਾੜੇ ਤੇ ਉਹਦੇ ਲੋਕਾਂ ਨੂੰ ਪਤਾ ਸੀ ਹਾਂ ਚਲ ਹਾਂਜੀ ਦਾੜੀ ਝੜਨ ਆ ਗਈ ਕੁਲਦੀਪ ਸਿੰਘ ਤੁਹਾਨੂੰ ਕਿੰਨਾ ਚਿਰ ਹੋ ਗਿਆ ਟੰਡ ਵਿੱਚ ਰਹਿੰਦੇ ਆ ਮੇਰੀ ਮੈਂ ਬਚਪਨ ਤੋਂ ਮਤਲਬ ਕਿ ਮੇਰੇ
ਬਹੁਤ ਜ਼ਿਆਦਾ ਚਿਰ ਤੋਂ ਅਸੀਂ ਇੱਥੇ ਮਗਰ ਭਲਾ ਜਾਂ ਸਰਪੰਚ ਹੈਗਾ ਕਿਹੋ ਜਿਹਾ ਹੈਗਾ ਕਿ ਉਹਨੇ ਜੋ ਗ੍ਰਾਂਟਾਂ ਆਈਆਂ ਜੋ ਕੁਝ ਪੈਸਾ ਲਾਇਆ ਕੋਈ ਤਾਂ ਸਾਹਮਣੇ ਕੋਈ ਗੁਰਦੁਆਰਾ ਕੋਈ ਚੀਜ਼ ਕੀ ਕੀਤਾ ਇਹਦੇ ਬਾਰੇ ਕੀ ਕਹਿਣ ਜਾਂਦੇ ਹੋ? ਇਹਦੇ ਬਾਰੇ ਬਿਲਕੁਲ ਸਹੀ ਆ, ਜਿੱਥੇ ਜਿੱਥੇ ਵੀ ਅਸੀਂ ਉਹਨੂੰ ਆਉਂਦੇ ਰਹੇ ਹਾਂ ਉਹ ਸਾਡੇ ਨਾਲ ਗੁਰਦੁਆਰੇ ਦੇ ਵੀ ਮਤਲਬ ਕੀਤਾ ਨੇ ਕੰਮ। ਤੁਸੀਂ ਕਿਵੇਂ ਕਹਿ ਸਕਦੇ ਹੋ, ਤੁਸੀਂ ਮੈਨੂੰ ਦਿਖਾ ਸਕਦੇ ਹੋ ਕਿ ਕਿਵੇਂ ਕਹਿ ਸਕਦੇ ਮੈਨੂੰ ਦਿਖਾ ਸਕਦੇ ਹੋ? ਹਾਂਜੀ ਹਾਂਜੀ, ਕਿੱਥੇ ਕਿੱਥੇ ਪੈਦਾ ਕਿੱਥੋਂ ਜੀ? ਪਹਿਲੀ ਗੱਲ ਤਾਂ ਇਹ ਆ ਕਿ ਸਾਡੀ ਫਿਰਨੀ ਮੇਰੀ 7 ਸਾਲ ਦੀ ਉਮਰ ਹੋ ਗਈ। ਅੱਛਾ, ਇਹ ਫਿਰਨੀ ਤੋਂ ਬੜਾ ਪਹਿਲਾਂ ਸਰਪੰਚਾਂ ਨੂੰ ਅਸੀਂ ਕਹਿੰਦੇ ਰਹੇ ਹਾਂ, ਕਿਸੇ ਨੇ ਸਾਡੀ ਸੁਣੀ ਨਹੀਂ ਗੀ। ਆਪਾਂ ਤਾਂ ਇੱਕ ਗੱਲ ਕਹਿੰਦੇ ਹਾਂ ਵੀ ਚਲੋ ਜਿੰਨੀ ਕੁ ਆਪਣੀ ਏਜ ਦੇ ਹਿਸਾਬ ਨਾਲ ਆਪਾਂ ਗੱਲ ਕਰਦੇ ਪਏ ਹਾਂ ਕਿ ਅੱਜ ਤੱਕ ਆਪਾਂ ਜਿੰਨੀ ਕੁ ਏਜ ਦੇ ਪਿਛਲੇ ਕੰਮਾਂ ਨੂੰ ਲਾ ਕੇ ਵੀ ਅੱਜ ਤੱਕ ਇੰਨਾ ਆਪਾਂ ਕੰਮ ਨਹੀਂ ਹੁੰਦਾ ਦੇਖਿਆ ਜਿੰਨਾ ਇਸ ਸਰਪੰਚ ਵੀ ਹੁੰਦਿਆਂ ਦੇਖਿਆ ਹੈ ਕਿ ਆਪਾਂ ਆਪਣੀ ਸਮਾਜ ਦਾ ਪਹਿਲੀ ਵਾਰੀ ਦੇਖਿਆ ਕਿ ਇੰਨਾ ਕੰਮ ਹੋਇਆ ਹੈ ਜੋ ਸਰਪੰਚ ਸਾਹਿਬ ਨੇ ਕੀਤਾ। ਲੋਕ ਜੇ ਵਾਹ ਵਾਹ ਕਰ ਰਹੇ ਆ, ਮੈਂ ਗਿਆ ਵਾਂ ਜਿੱਥੇ ਤੇ ਸੜਕਾਂ ਬਣਾਈਆਂ, ਠੀਕ ਹੈ, ਜਿੱਥੇ ਤੇ ਨਾ ਪਾਣੀ ਜਿਹੜੇ ਹੈਗੇ ਆ ਦੇਖੋ ਕਵਰਾਂ ਦਾ ਵੀ ਉਹਨੇ ਸਹੀ ਕਰਾਈਆਂ, ਪਰ ਬੇਬੀ ਉਹ ਕੀ ਕਰਨ ਨਾਲ ਚਾਰ ਸਾਲ ਪੰਜ ਸਾਲ ਕੀ ਸਾਲ ਚਾਹੇ 10 ਸਾਲ ਸਾਲ ਠੀਕ ਹੈ ਚੱਲ ਰਿਹਾ ਤੋੜੇ ਆ ਫਿਰ ਤੁਹਾਨੂੰ ਕਿਵੇਂ ਕਰਦਾ ਪਿਆ ਜਿਵੇਂ ਇਹਨਾਂ ਨੂੰ ਰਾਤੋ ਰਾਤ ਕਰਦਾ ਇਹਦੇ ਬਾਰੇ ਕੀ ਕਹਿੰਦੇ ਹੋ? ਰਾਤੋ ਰਾਤ ਸਰਕਾਰ ਨੂੰ ਨਹੀਂ ਜਿਵੇਂ ਸਾਰੀ ਮੇਰੇ ਖਿਆਲ ਨਾਲ 5-5 ਸਾਲ ਪੂਰੇ ਕੰਮ ਕਰਦੀਆਂ ਸਾਨੂੰ ਪੂਰਾ ਪਾਸਾ ਕਰਦਾ ਇਹਨਾਂ ਨੇ ਰਾਤੋ ਰਾਤ ਕਰਦਾ ਮਗਰ ਜਿਵੇਂ ਇਹਨਾਂ ਦੇ ਪਾਈ ਹੋਈ ਹੈ ਚੰਡੀਗੜ੍ਹ ਮਗਰ ਇਹਨਾਂ ਨੂੰ ਉਮੀਦ ਹੈਗੀ ਹੈ ਕਿ ਨੱਚੀ ਤੱਕ ਸਾਨੂੰ ਪਤਾ ਲੱਗ ਗਿਆ ਤੁਹਾਨੂੰ ਉਮੀਦ ਹੈਗੀ ਕਿ ਇਹਨਾਂ ਨੂੰ ਇਹਨਾਂ ਨੇ ਵੱਖ ਹੋ ਜਾਂਦਾ ਫਿਰ ਤੁਸੀਂ ਕੀ ਕਰੋਗੇ ਜੀ ਕੀ ਕਰੋਗੇ? ਸਰਕਾਰ ਨੇ ਪਹਿਲਾਂ ਕੰਮ ਕਰਵਾਏ ਹੋਏ ਆ ਚਲੋ ਚੰਗਾ ਕੰਮ ਕੀਤਾ।